इन्ने किसान खड़े इन्हों पुछो भी इन्होंने कभी मंगया भी सानू यार 10,000 टन कणक स्टोर की चाहिए आ असी किदन मंगया भी सानू यार एक नाल होर मंडी खड़ी करके दो अज असी पहुंचे हाँ सा दिल्ली प्रोटेस्ट से असं गलबात करा होर किसान होर लोगों के अज इस दिल्ली प्रोटेस्ट में आने का की मकसद है उन्होंने वाहगुरु जी का खालसा वाहगुरु मैं पंजाब तो हाँ जी पंजाब गवर्नमेंट के मैं हायर फोर्स से रहा मैं सैकटरी सबका सकत्र शिक्षा बोर्ड अज इतने किसान के आने का मेन मकसद क्यों किसानों इतने आना पाया क्योंकि जदों न्यायपालिका अध्या विधायक लैजिस्लेशन कार्यपालिका और तीसरा चौथा आ गया मीडिया जर्नलिज्म पत्रकार जदों ये चारे चीज़ा जिहड़ियां ने चरमरा जान तो फिर जिन्हें लोक राज ने ये चारे चीज़ा पैदा कीतियां होंदियां ने वो लोक राज दे जिहड़े राज करन वाले हाकम तेरे आ वो भी जिहड़ी आ वो भी अपना फर्ज ना निभाए तो फिर लोगों इकट्ठे होकर अपने हक अते अपने देश समाज की सेवा करने वास्ते इस तरह के अंदोलन खड़े करने पैंदे ने ये अंदोलन सदियां बाद इस तरह के अंदोलन होंगे ने और इस तरह साज संघर्ष शहादत का जोड़ा दौर आए 300 साल पहल या 3 सदियाँ पहल साढ़े माता जी के 5 ते 7 साल के बच्चे 13 ते 15 साल के बच्चे उन्होंने ये इबारत लिखी सी उस इबारत उन्होंने ही गुरु नानक की खेती के मॉडल में जोड़े धरती पुत्र लेके चल रहे हैं उन्होंने फिर उस मॉडल में उस संघर्ष से छाल दिता राह फट के अपना जोड़ा है उन्होंने अपना हक मेन गल जे करिए हम आप क्यों आए हम प्रेजेंटली क्यों आना फिर क्योंकि जिस तरह बाकी हर तरह की माफिया अपने अपने काम कभी ड्रग माफिया ला लो कभी आप एजुकेशन माफिया ला लो हूँ जोड़ा खेती माफिया खेती खत्म करने की माफिया जोड़ा आया जेडे अपने लोग है जोड़े प्रॉफिट का धंधा करते हैं ये जेडे कारपोरेट घराने ने यह प्रॉफिट का धंधा करने वाले लोग ने यह इंटरप्रेन्योरशिप नहीं करते इंटरप्रेन्योरशिप का मतलब होंगे किसान भी जोड़े ने भी इंटरप्रेन्योर ने जो ये 2-4 किलों की खेती भी करते हैं तो ये अपने नाल अपने खेती करने वाले अपने सीरी पाली अपना गोहा कूड़ा करने वाली जो होर जोड़े ने उन्होंने नाल लैके उन्होंने गुडविल भी वो सोचते हैं और जोड़ा प्रॉफिट का धंधा करने वाला वो इंटरप्रेन्योरशिप नहीं कारपोरेटाइजेशन पैसा किवें बना उस सिस्टम को लैके वो चलते हैं और एक खेती नू जो अपने समोण वास्ते खेती दे इस धंधे नू जो उन्होंने देखा कि यह सब तो प्रॉफिटेबल धंधा बनाया जा सकता है जो किसानों को जमीन को और उन्होंने इस दे आपो रख ली और ये कानून जेडे ने कानून की गल एक ना मैं बहुत छोटे होंगे जो मैं 10वीं 11वीं पढ़ता सी तो उदो मैं बठिंडे सीगा तो मेरे नाल 10वीं पास 2 कंडक्टर रेंदे सी जेडे यूनियनिस्ट उन्हां दे ना कमरे के एक मोटो लगा हुंदा सी जिहड़ा मैनूं बच्चे हुंदे समझ नहीं लग्या सी उह सीगा कि इस दुनिया के गोडे की पट्टी जिहड़ी आ उह गिट्टे ते बन्नी जांदी और गिट्टे का इलाज किया मैं बच्चा से उदों मैनूं समझ नहीं लग्या हुण इस अंदोलन जिहड़ा जिस कारण खड़ा होया उदों मैनूं इह गल समझ लगी कि यार वह जिहड़े मोटो सीगा वह वाकई सही है गोडे की पट्टी गिट्टे से बनने का की मतलब एजेंशियल एक्ट कमोडिटी एक्ट को खत्म किया यार किसानों ने किदन मंगया भी असी 50 लाख स्टोर टन कणक कट्ठी करनी है तो साडा ये स्टोरेज का सानू दिता जा रहा असी तो साढ़े तो आपकी जी कणक कोई नहीं सामभ जाती आ इन्ने किसान खड़े इन्होंने पुछो भी इन्होंने कभी मंगया भी सानू यार 10,000 टन कणक स्टोर की चाहिए आ गोडे की पट्टी गिट्टे से स्टोर कि चाहिए कारपोरेट एम सी की मंडी की गल असी किदन मंगया कि सानू यार एक नाल होर मंडी खड़ी करके दो सानू जी साड़ी मंडी तो खरीददार 10 या 8% खरीददार देना पैंदा सीगा खरीद वो साढ़े डिवेलपमेंट से लगता सीगा खत्म करके किसी होर मुकाबले जो कंपीटिशन खत्म करने
ਇਹ ਨਾਲ ਜਿਹੜੀ ਆ ਪੈਰਲਲ ਮੰਡੀ ਲਿਆਂਦੀ ਗਈ ਦੁਬਾਰਾ ਫਿਰ ਗੋਡੇ ਦੀ ਪੱਟੀ ਕੀਤੀ ਠੀਕ ਹੈ ਨਾ ਅੱਛਾ ਦੂਸਰੇ ਜਿਹੜਾ ਅਗਲਾ ਜਿਹੜਾ ਆਪਣਾ ਆ ਗਿਆ ਉਹ ਆ ਗਿਆ ਕੰਟਰੈਕਟ ਫਾਰਮਿੰਗ ਦਾ ਕੰਟਰੈਕਟ ਫਾਰਮਿੰਗ ਦੇ ਵਿੱਚ ਵੀ ਤੁਸੀਂ ਰਾਜੇਵਾਲ ਸਾਹਿਬ ਦੀ ਫਰਵਰੀ 2017 ਦੀ ਜਿਸ ਉਹ ਮੀਟਿੰਗ 'ਚ ਗਏ ਸੀ ਉਹਨੂੰ ਡਿਟੇਲ ਦੇ ਵਿੱਚ ਕਿਤੇ ਪੜ੍ਹੋ ਨੈੱਟ 'ਤੇ ਉਹਦੇ ਵਿੱਚ ਇਹਨਾਂ ਨੇ ਕੀ ਇਹ ਜਿਹੜਾ ਕੰਟਰੈਕਟ ਫਾਰਮਿੰਗ ਆ ਕੰਟਰੈਕਟ ਫਾਰਮਿੰਗ ਜਿਹੜੀ ਹੈਗੀ ਆ ਬੇਟਾ ਇਹਨੂੰ ਇਹਦੇ ਰਾਹੀਂ ਇਹ ਜਿਹੜੇ ਕਿਸਾਨਾਂ ਦੇ ਖੇਤ ਨੇ ਛੋਟੇ ਛੋਟੇ ਇਹਨਾਂ ਨੂੰ 5-5, 7-7 ਹਜ਼ਾਰ ਦੇ ਪਲਾਟ ਬਣਾ ਕੇ ਕਿਸਾਨਾਂ ਨੂੰ ਉਹਨਾਂ ਦੇ ਵੱਟਾਂ 'ਤੇ ਵੀ ਨਹੀਂ ਚੜ੍ਹਨ ਦਿੱਤਾ ਜਾਏਗਾ ਔਰ ਕੰਟਰੈਕਟ ਫਾਰਮਿੰਗ ਕੀ ਮੇਰੇ ਗੁਆਂਢ ਦੇ ਵਿੱਚ ਸੋਲਰ ਸਿਸਟਮ ਪਿੱਛੇ ਜੇ 4-5 ਸਾਲ ਹੋਏ ਸੋਲਰ ਪ੍ਰੋਜੈਕਟ ਚੱਲੇ ਸੀਗੇ ਉਹਦੇ ਵਿੱਚ ਮੇਰੇ ਨਾਲ ਦੇ ਪਿੰਡ ਦੇ 2 ਕਿਸਾਨਾਂ ਨੇ ਸੋਲਰ ਪ੍ਰੋਜੈਕਟ 'ਚ ਜ਼ਮੀਨ ਦੇ ਦਿੱਤੀ 60-60 ਹਜ਼ਾਰ ਉਹਨਾਂ ਨੂੰ ਠੇਕਾ ਕਿਹਾ ਗਿਆ ਨਾ ਉਹਨਾਂ ਨੂੰ ਠੇਕਾ ਅੱਜ ਮਿਲਿਆ ਨਾ ਕੱਲ੍ਹ ਮਿਲਿਆ 5 ਸਾਲ ਹੋ ਗਏ ਇੱਕ ਨੂੰ 40 ਕੁ ਹਜ਼ਾਰ ਰੁਪਇਆ ਘੱਟ ਘਟਾ ਕੇ 1 ਸਾਲ ਦਾ ਮਿਲਿਆ ਉਹ ਵੀ 1 ਸਾਲ ਦਾ ਦੂਜੇ ਨੂੰ ਉਹ ਵੀ ਨਹੀਂ ਮਿਲਿਆ ਔਰ ਇਹ ਕੰਟਰੈਕਟ ਫਾਰਮਿੰਗ ਦੇ ਨਾਂ 'ਤੇ ਜਿਹੜਾ ਹੈਗਾ ਇਹ ਸਾਰੀ ਜ਼ਮੀਨ ਨੂੰ ਇਕੱਠਾ ਕੀਤਾ ਜਾਊਗਾ ਕਿਸਾਨਾਂ ਨੂੰ ਇਹ ਤਾਂ ਉਹਦੇ ਵਿੱਚ ਵੀ ਰਾਜੇਵਾਲ ਸਾਹਿਬ ਨੇ ਦੱਸਿਆ ਉਹਦੇ ਵਿੱਚ ਵੀ ਇਹ ਸੀਗਾ ਵੀ ਕਿਸਾਨ ਜਿਹੜਾ ਖੇਤੀ ਦੇ ਉਹਦੇ ਜ਼ਮੀਨ 'ਚ ਨਹੀਂ ਬਣ ਸਕਣਗੇ ਉਹ ਆਪਦੀ ਮਰਜ਼ੀ ਨਾਲ ਦੇ ਨਾਲ ਪਜਵਾਉਣਗੇ ਜੋ ਵੀ ਉਹਨਾਂ ਬੀਜਣਾ ਖਾਦ ਸਪਰੇ ਆਪਦੀ ਮਰਜ਼ੀ ਨਾਲ ਪਾਉਣਗੇ ਕਿਸਾਨ ਤਾਂ ਦਿਹਾੜੀ ਵੀ ਬਹੁਤ ਘੱਟ ਕਰਨਗੇ ਬਾਬਾ ਜੀ ਕਿਸਾਨ ਉੱਥੇ ਜਿੱਥੇ ਆਪਾਂ ਹੁਣ 50 ਟਰੈਕਟਰ ਚਲਾਉਣੇ ਆ 10-10 ਕਿੱਲਿਆਂ ਦੇ ਉਹਨਾਂ ਦੇ ਤਾਂ ਟਰੈਕਟਰ ਹੀ ਇਹੋ ਜਿਹੇ ਹੋਣਗੇ 7-7 ਹਜ਼ਾਰ ਏਕੜ ਨੂੰ ਇੱਕ ਦਿਨ 'ਚ ਸਪਰੇ ਕਰਦਾ ਕਰਨਗੇ ਆਪਣੇ ਡਰੰਮ ਜਿਹੜੇ ਨੇ ਉਹ ਜਿਹੜੇ ਆਪਾਂ ਰੱਖਿਆ ਉਹ ਡਰੰਮ ਆਪਾਂ ਕਿੰਨੇ ਲੋਕਾਂ ਨੂੰ ਦਿੰਦੇ ਹਾਂ ਇੰਪਲਾਇਮੈਂਟ ਉਹ ਤਾਂ ਜਿਹੜੀ ਆ ਉਹ ਫਿਰ ਮੈਂ ਨਾ ਇੱਕ ਇੰਜੀਨੀਅਰ ਹੋਣ ਦੇ ਨਾਤੇ ਮੈਨੂੰ ਇੱਕ ਬੜਾ ਮੇਰੇ ਦਿਮਾਗ 'ਚ ਆਉਂਦਾ ਸੀ ਵੀ ਇਹ ਵੱਡੇ ਵੱਡੇ ਜਿਹੜੇ ਹੈਗੇ ਨੇ ਆਪਣੇ ਨਹੀਂ ਸ਼ਹਿਰ ਛੋਟੇ ਸ਼ਹਿਰ ਵੀ ਇਹਨਾਂ ਦੇ ਆਲੇ ਦੁਆਲੇ ਇੰਨੇ ਜ਼ਿਆਦਾ ਫਲੈਟ ਪਲਾਟ ਕਿਉਂ ਕੱਟੇ ਜਾ ਰਹੇ ਨੇ ਚੰਡੀਗੜ੍ਹ ਦੇ ਵਿੱਚ ਵੀ ਇੰਨੇ ਫਲੈਟ ਪਲਾਟ ਤਾਂ ਚਾਹੀਦੇ ਹੀ ਨਹੀਂ ਜਾ ਰਹੇ ਇਹ ਕਿਉਂ ਕੱਟੇ ਜਾ ਰਹੇ ਨੇ ਇਹ ਕਿੰਨਾ ਨੇ ਬਿਹਤਰ ਰਹਿਣਾ ਤਾਂ ਹੁਣ ਗੱਲ ਸਮਝ ਲੱਗੀ ਵੀ ਇੱਥੇ ਉਹ ਸਾਰੇ ਕਿਸਾਨਾਂ ਨੂੰ ਤਾੜਨਾ ਸੀ ਇੱਥੋਂ ਉਹਨਾਂ ਨੂੰ ਵੀ ਇੱਥੋਂ ਨਿਕਲੋ ਖੇਤੀ ਕਰਾਂਗੇ ਅਸੀਂ ਤੁਹਾਨੂੰ ਕੁਛ ਚਿਰ 70 ਹਜ਼ਾਰ ਠੇਕਾ ਦੇਵਾਂਗੇ ਜਦੋਂ ਸਾਡਾ ਜੀ ਕੀਤਾ ਤੁਹਾਨੂੰ 25 ਹਜ਼ਾਰ ਦੇ ਦਾਂਗੇ ਉੱਥੇ ਬੈਠੋ ਪਹਿਲਾਂ ਤਾਂ ਤੁਸੀਂ ਬੜੇ ਚਾਅ ਨਾਲ ਜਾਓਗੇ ਵੀ ਬੱਚੇ ਪੜ੍ਹਾਉਣੇ ਐਂ ਕਰਨਾ ਉੱਥੇ ਫਿਰ ਮਾਯੂਸ ਹੋ ਜਾਓਗੇ ਫਿਰ ਉੱਥੇ ਕੀ ਹੋਏਗਾ ਜਦੋਂ ਪਿੰਡੋਂ ਵੀ ਆ ਕੇ ਹੁਣ ਵੀ ਅਸੀਂ ਦੇਖਦੇ ਹਾਂ ਬਹੁਤ ਵੱਡੇ ਵੱਡੇ ਧਨਾੜ ਵੀ ਜਿਹੜੇ ਖੇ ਪੜ੍ਹਾਉਣ ਜਾਂਦੇ ਨੇ ਬੱਚਿਆਂ ਨੂੰ ਉਹ ਕੁਝ ਸਾਲਾਂ ਦੇ ਵਿੱਚ ਉੱਥੋਂ ਵਾਪਸ ਆ ਜਾਂਦੇ ਨੇ ਸ਼ਹਿਰਾਂ ਦੇ ਵਿੱਚ ਰਹਿਣਾ ਸੌਖਾ ਨਹੀਂ ਜਿੱਥੇ ਹਰ ਚੀਜ਼ ਮੁੱਲ ਨਹੀਂ ਮਿਲਦੀ ਆ ਇਸ ਤਰ੍ਹਾਂ ਦੇ ਲੰਗਰ ਥੋੜ੍ਹਾ ਸ਼ਹਿਰਾਂ 'ਚ ਲੱਗਦੇ ਜੋ ਇੱਥੇ ਲੱਗੇ ਹੋਏ ਉਹ ਇਸ ਤਰ੍ਹਾਂ ਦੀ ਇੱਕ ਮਾਯੂਸੀ ਇੱਕ ਇਸ ਤਰ੍ਹਾਂ ਦੀ ਮਾਯੂਸੀ ਆ ਜਾਏਗੀ ਔਰ ਦੂਜੀ ਵੱਡਾ ਕਾਰਨ ਜਿਹੜਾ ਆ ਦੂਜਾ ਵੱਡਾ ਇਹ ਆ ਵੀ ਜਦੋਂ ਪਿੰਡਾਂ 'ਚ ਆਪਦੀਆਂ ਖੇਤੀਆਂ ਛੱਡ ਕੇ ਸ਼ਹਿਰਾਂ 'ਚ ਆ ਜਾਣਗੇ ਅਤੇ ਸ਼ਹਿਰਾਂ ਦੇ ਵਿੱਚ ਫਿਰ ਜਿਹੜੀਆਂ ਫੈਕ ਇਹਨਾਂ ਦੀ ਇੰਡਸਟਰੀ ਆ ਵੱਡੀ ਵੱਡੀ ਉਹਦੇ ਵਿੱਚ ਥੋੜ੍ਹੇ ਰੇਟ 'ਤੇ ਦਿਹਾੜੀ ਕਰਨ ਸੋ ਇਹ ਬਹੁਤ ਵੱਡਾ ਗੋਡੇ ਦੀ ਪੱਟੀ ਗਿੱਟੇ 'ਤੇ ਆ ਖੈਰ ਤੁਹਾਨੂੰ ਸਮਝ ਲੱਗ ਗਈ ਹੋਊਗੀ ਗੋਡੇ ਦੀ ਪੱਟੀ ਗਿੱਟੇ 'ਤੇ ਬੰਨਦੇ ਆ ਅਤੇ ਇਲਾਜ ਗਿੱਟੇ ਦਾ ਕਰਦੇ ਕਾਨੂੰਨ ਕਿਸੇ ਲਈ ਬਣਾਏ ਗਏ ਕਹਿ ਗਏ ਵੀ ਕਾਨੂੰਨ ਬਣਾਏ ਗਏ ਜੀ ਕਿਸਾਨਾਂ ਵਾਸਤੇ ਇਹਨਾਂ ਕਾਨੂੰਨਾਂ ਦਾ ਨਾਮ ਵੈਸੇ ਕਾਰਪੋਰੇਟ ਵੈਲਫੇਅਰ ਕਾਨੂੰਨ ਹੀ ਹੋਣਾ ਚਾਹੀਦਾ ਸੀ ਬਿਲਕੁਲ ਬਿਲਕੁਲ ਜੀ ਇਹ ਹੋਣਾ ਚਾਹੀਦਾ ਸੀ ਕਿਸਾਨ ਵੈਲਫੇਅਰ ਤਾਂ ਹੈ ਕਿਸਾਨਾਂ ਨੇ ਤਾਂ ਮੰਗਿਆ ਹੀ ਨਹੀਂ ਗਈ ਕਿਸਾਨਾਂ ਨੇ ਤਾਂ ਆਪਾਂ ਦੇਖ ਲਿਆ ਵੀ ਇਹ ਕੁਝ ਹੈ ਹੀ ਨਹੀਂ ਪੈਸਾ ਕਿਸਾਨਾਂ ਦੇ ਫਾਇਦੇ ਭਰਮਾਇਆ ਜਾ ਰਿਹਾ ਬਿਲਕੁਲ ਜੀ ਭਰਮਾਇਆ ਜਾ ਰਿਹਾ ਹੈਗਾ ਭਰਮਾਇਆ ਜਾ ਰਹੇ ਦੀ ਗੱਲ ਨਹੀਂ ਮੈਂ ਜੇ ਗੱਲ ਕਰੀਏ ਇਹ ਇਹਨਾਂ ਦੇ ਤਾਂ ਵਿਚਾਰਿਆਂ ਦੇ ਕਾਰਪੋਰੇਟਰਾਂ ਨੇ ਜਿਹਨਾਂ ਨੇ ਕਰੋੜਾਂ ਰੁਪਇਆ ਜਿਹੜਾ ਇੱਕ ਘੰਟੇ ਦੇ ਵਿੱਚ ਪਤਾ ਨਹੀਂ ਕਿੰਨੇ ਕਰੋੜ ਪ੍ਰੋਫਿਟ ਹੁੰਦਾ ਜਿਹਨਾਂ ਨੂੰ ਕਾਰਪੋਰੇਟਾਈਜੇਸ਼ਨ ਟੋਟਲ ਚੱਲੀ ਅੰਡਾਨੀ ਅੰਬਾਨੀ ਦੀ ਨਾਂ ਵੀ ਨਾਂ ਲਈਏ ਟੋਟਲ ਜਿਹੜਾ ਵਰਲਡ ਲੈਵਲ ਦਾ ਹੀ ਜਿਹੜਾ ਕਾਰਪੋਰੇਟ ਘਰਾਂ ਦਾ ਨਾ ਉਹ ਸਾਰੀ ਆਪ ਜਿਹੜੀ ਇਕੋਨਮੀ ਆ ਉਹਨੂੰ ਆਪਦੀ ਮੁੱਠ ਦੇ ਵਿੱਚ ਕਰਨ ਫਿਰਦਾ ਔਰ ਇਹ ਵੀ ਅੱਤ ਅਤੇ ਤੱਥ ਦਾ ਵੈਰ ਹੁੰਦਾ ਆ ਕਦੀ ਇਸ ਤਰ੍ਹਾਂ ਹੋਇਆ ਨਹੀਂ ਪਿੱਛੋਂ ਸਦੀਆਂ ਦੇ ਵਿੱਚ ਵੀ ਨਾ ਕੋਈ ਬਾਬਰ ਜਾਬਰ ਰਹੇ ਨਾ ਕੋਈ ਹੋਰ ਵੱਡੇ ਤੋਂ ਵੱਡੇ ਰਹੇ ਨਾ ਇਹਨਾਂ ਨੂੰ ਵੀ ਆਏ ਵੀ ਅਸੀਂ ਪੈਸਾ ਇਕੱਠਾ ਕਰਕੇ ਇੰਨਾ ਕੀ ਕਰਨਗੇ ਆਪਦਾ ਹੀ ਅੰਤ ਹੋਣਾ ਉਹਦੇ ਨਾਲ ਔਰ ਇਹ ਤਾਂ ਮੈਨੂੰ ਐਂ ਲੱਗਦਾ ਵੀ ਇੱਕ ਨਾ ਆਪਾਂ ਇੱਕ ਕਹਾਵਤ ਹੁੰਦੀ ਆ ਸਾਡੀ ਪੰਜਾਬ ਦੇ ਵਿੱਚ ਖਾਸ ਕਰਕੇ ਮਾਲਵੇ ਦਾ ਉਹ ਹੈਗੀ ਆ ਅਤੇ ਇੱਕ ਨਾ ਦੋ ਬੰਦੇ ਇਹ ਕੀ ਹੋਇਆ ਕੀ ਆ ਮਤਲਬ ਵੀ ਮੰਨਦੇ ਕਿਉਂ ਨਹੀਂ ਪਏ ਜਿਹੜੀ ਗੱਲ ਆ ਵੀ ਯਾਰ ਐਡਾ ਵੱਡਾ ਅੰਦੋਲਨ ਹੋ ਗਿਆ ਅਤੇ ਇਹ ਹਾਕਮ ਜਮਾਤ ਮੰਨਦੀ ਕਿਉਂ ਨਹੀਂ ਉਹ ਨਾ ਮੈਨੂੰ ਤਾਂ ਲੱਗਦਾ ਇਸ ਤਰ੍ਹਾਂ ਹੋਇਆ ਵੀ ਜਿਵੇਂ ਨਾ ਉਹ ਦੋ ਜਣੇ ਤੁਰੇ ਜਾਂਦੇ ਸੀਗੇ ਉਹ ਕਹਿੰਦੇ ਯਾਰ ਕੋਈ ਸ਼ਰਤ ਲਾਈਏ ਸ਼ਰਤ ਲਾਉਂਦੇ ਕਾਹਦੀ ਸ਼ਰਤ ਲਾਈਏ ਆਹਦਾ ਸ਼ਰਤ ਯਾਰ ਆਪਾਂ ਇਹੋ ਜਿਹੀ ਲਾਉਣੀ ਵੀ ਜਿਹੜੀ ਆਪਾਂ ਹਾਰੀਏ ਤਾਂ ਨਾ ਘੱਟੋ ਘੱਟ ਆਹਦਾ ਦੂਜਾ ਕਹਿੰਦਾ ਆਉਂਦਾ ਜੀ ਆਪਾਂ ਐਂ ਲਾ ਲੈਂਦੇ ਸ਼ਰਤ ਵੀ ਸਹੇ ਦੀਆਂ 3 ਲੱਤਾਂ ਹੁੰਦੀਆਂ ਦੂਜਾ ਕਹਿੰਦਾ ਆਉਂਦਾ ਯਾਰ ਉਹ ਤਾਂ ਆਪਾਂ ਹਾਰ ਗਏ ਵੀ ਉਹਦੀਆਂ ਦਾ 4 ਹੁੰਦੀਆਂ ਚਲੋ ਆਪਾਂ ਮੰਨਣਾ ਹੀ ਨਹੀਂ ਤਾਂ ਆਪਾਂ ਹਾਰਾਂਗੇ ਕਿਵੇਂ
ਉਹ ਗੱਲ ਇਹ ਮੋਦੀ ਸਾਹਿਬ ਇਹ ਹਾਕਮ ਜਮਾਤ ਦੀ ਹੋਈ ਹੋਈ ਆ ਜਦੋਂ ਕਾਰਪੋਰੇਟ ਘਰਾਣੇ ਦੇ ਮੈਨੂੰ ਇਹ ਵਿਜ਼ੂਅਲਾਈਜ਼ ਹੁੰਦਾ ਆ ਕਿ ਜਦੋਂ ਕਿਸੇ ਕਾਰਪੋਰੇਟ ਘਰਾਣੇ ਦੇ ਦਫ਼ਤਰ ਦੇ ਵਿੱਚੋਂ ਇਹਨਾਂ ਨੂੰ ਇਹ ਕਾਗਜ਼ਾਂ ਇਹ ਜਿਹੜੇ ਹੈਗੇ ਨੇ ਤੁਹਾਡੇ ਕਾਨੂੰਨ ਇਹਨਾਂ ਦੇ ਕਾਗਜ਼ ਪੱਤਰ ਫੜਾਏ ਗਏ ਹੋਣਗੇ ਵੀ ਇਹਨਾਂ ਨੂੰ ਜਾ ਕੇ ਲਾਗੂ ਕਰ ਦਿਓ ਅਤੇ ਉਹ ਜੁਗਲਬੰਦੀ ਦੇ ਵਿੱਚੋਂ ਕਿਸੇ ਨੇ ਤਾਂ ਇਹ ਜ਼ਰੂਰ ਕਿਹਾ ਹੋਊਗਾ ਗੱਡੀ ਵਿੱਚ ਬਹਿੰਦਿਆਂ ਵੀ ਜਾ ਰਹੇ ਆਪਾਂ ਲਾਗੂ ਕਿਵੇਂ ਕਰ ਸਕਦੇ ਹਾਂ ਜੋ ਉਹਨੇ ਆਖਣਾ ਦੂਜੇ ਨੇ ਕਿਹਾ ਹੋਣਾ ਨਹੀਂ ਨਹੀਂ ਆਪਾਂ ਸੱਚ ਕਹਾਂਗੇ ਸੱਚ ਆ ਪਤਾ ਯਾਰ ਲੋਕ ਮੰਨਣਗੇ ਕਿਵੇਂ ਕਹਿੰਦਾ ਹੁਣ ਜਦੋਂ ਆਪਾਂ ਮੰਨਣਾ ਹੀ ਨਹੀਂ ਵੀ ਫਿਰ ਲੋਕ ਇੱਦਾਂ ਹੋਈ ਹੋਈ ਇੱਦਾਂ ਹੀ ਤਿੰਨ ਲੱਤਾਂ ਦੀ ਆ ਕੋਈ ਗੱਲ ਨਹੀਂ ਚੌਥੀ ਲੱਤ ਲੱਗ ਜੂਗੀ ਘਰੇ ਬੈਠ ਕੇ ਬਣਾ ਲਿਆ ਲਵਾਉਣਗੇ ਸਹਿਜ ਜਦੋਂ ਪਾਪਾ ਨੂੰ ਪਤਾ ਵੀ ਤਿੰਨ ਲੱਤ ਚਾਰ ਲੱਤਾਂ ਹੁੰਦੀਆਂ ਤੇ ਚੌਥੀ ਲਾਉਣੀ ਪਊਗੀ ਔਰ ਇਹ ਕਾਰਪੋਰੇਟ ਘਰਾਣੇ ਦੀ ਜਿਹੜੀ ਕਾਲੀ ਪੌੜੀ ਹਨੇਰੀ ਆ ਇਹ ਜਿਹੜੀ ਰੁਕੇਗੀ ਰੁਕਣਗੇ ਹਮੇਸ਼ਾ ਹੀ ਲੋਕ ਹੀ ਰੋਕਦੇ ਹੁੰਦੇ ਜਦੋਂ ਇਹ ਹੋ ਜਾਂਦਾ।